ਸਾਡੀ ਹਰ ਲੇਟੈਸਟ ਵੀਡੀਓ ਬਾਰੇ ਨੋਟੀਫਿਕੇਸ਼ਨ ਲਈ ਪ੍ਰੈਸ ਕਰੋ ਬੈਲ ਆਈਕਨ ਅਤੇ ਸਬਸਕ੍ਰਾਈਬ ਕਰੋ ਦਾ ਫਿਲਮਸ ਨੂੰ। ਦਿਨਾਂ ਵਿੱਚ ਹੋਈ ਮੁਟਿਆਰ ਮੁੰਡਿਆ ਗੱਲਾਂ ਸੁਰਖ ਗੁਲਾਬੀ ਹੋਈਆਂ ਲਾਲ ਮੁੰਡੇ। ਬਾਲੀਵੁੱਡ ਦੀ ਗੁਲਾਬੀ ਕੁਈਨ ਜੈਸਮੀਨ ਸੈਂਡਲਸ ਪੰਜਾਬੀ 'ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਚੰਗਾ ਮੁਕਾਮ ਹਾਸਿਲ ਕਰ ਚੁੱਕੇ ਨੇ ਅਤੇ ਹੁਣ ਇਹ ਆਪਣੇ ਫੈਨਸ ਦੇ ਲਈ ਇੱਕ ਐਸੀ ਐਲਬਮ ਲੈ ਕੇ ਆ ਰਹੇ ਨੇ ਜਿਹੜੀ ਉਹਨਾਂ ਦੇ ਦਿਲ ਦੇ ਕਾਫੀ ਕਰੀਬ ਹੈ ਅਤੇ ਜਿਸ ਰਾਹੀਂ ਉਹ ਕਰਨਗੇ ਮੁਹੱਬਤ ਦੇ ਸਫ਼ਰ ਦੀਆਂ ਗੱਲਾਂ। ਤੇਰੇ ਕਰਕੇ ਹੀ ਲਾਵਾਂ ਸੱਚੀ ਹਾਰ ਤੇ ਸ਼ਿੰਗਾਰ ਤੇਰੇ ਨਾਂ ਦਾ ਤਵੀਤ ਵਟਿਆ ਹੱਟ ਲੈ ਗਿਆ ਚੱਟੀ ਨੂੰ ਤੂੰ ਹੀ ਸੌਣ ਦੇ ਮਹੀਨੇ ਮੈਂ ਸੀ ਅਲੜ ਪੁਣੇ ਚ। ਇਸ ਐਲਬਮ ਦਾ ਟਾਈਟਲ ਹੈ ਵਾਟਸ ਇਨ ਅ ਨੇਮ, ਯਾਨੀ ਕਿ ਨਾਮ 'ਚ ਕੀ ਰੱਖਿਆ, ਤੇ ਇਸ ਵਿੱਚ ਕੁੱਲ 8 ਗਾਣੇ ਹੋਣਗੇ ਜਿਨ੍ਹਾਂ ਰਾਹੀਂ ਮੁਹੱਬਤ ਦਾ ਸਫ਼ਰ ਦਿਖਾਇਆ ਜਾਏਗਾ, ਜਿਵੇਂ ਕਿ ਪਹਿਲਾਂ ਮਿਲਣਾ, ਫਿਰ ਪਿਆਰ 'ਚ ਪੈਣਾ, ਫਿਰ ਵਿਛੜਨਾ। ਯਾਨੀ ਕਿ ਇਹ ਗਾਣੇ ਇੱਕ ਸੀਰੀਜ਼ ਦੀ ਤਰ੍ਹਾਂ ਰਿਲੀਜ਼ ਕੀਤੇ ਜਾਣਗੇ ਜਿਨ੍ਹਾਂ ਰਾਹੀਂ ਇੱਕ ਕਹਾਣੀ ਦਰਸਾਈ ਜਾਏਗੀ। ਜਿਸ ਨੂੰ ਆਪਣਾ ਨਿਰਦੇਸ਼ਨ ਦੇਣਗੇ ਰੋਜ਼ਲੀਨ ਸੈਂਡਲਸ। ਇਹਨਾਂ ਗਾਣਿਆਂ ਦੇ ਲਿਰਿਕਸ ਲਿਖੀ ਹੈ ਜੈਸਮੀਨ ਸੈਂਡਲਸ ਨੇ ਅਤੇ ਉਮੀਦ ਹੈ ਕਿ ਇਹ ਐਲਬਮ ਜਨਵਰੀ 2019 ਤੱਕ ਰਿਲੀਜ਼ ਕੀਤੀ ਜਾਏਗੀ ਉਹਨਾਂ ਦੇ ਆਪਣੇ ਲੇਬਲ ਯੂਨਾਲੋਮ ਪ੍ਰੋਡਕਸ਼ਨਸ ਦੇ ਅੰਡਰ। ਹਾਲ ਹੀ ਵਿੱਚ ਜੈਸਮੀਨ ਦਾ ਰਿਲੀਜ਼ ਹੋਇਆ ਗਾਣਾ ਪੱਟ ਲੈ ਗਿਆ ਦਰਸ਼ਕਾਂ ਨੂੰ ਕਾਫੀ ਪਸੰਦ ਆ ਰਿਹਾ ਅਤੇ ਹੁਣ ਦੇਖਦੇ ਹਾਂ ਆਪਣੀ ਇਸ ਐਲਬਮ ਰਾਹੀਂ ਉਹ ਕਿਵੇਂ ਲੋਕਾਂ ਨੂੰ ਪੱਟ ਲੈ ਜਾਣਗੇ। ਪੱਟ ਲੈ ਗਿਆ ਚੱਟੀ ਨੂੰ ਤੂੰ ਹੀ ਸੌਣ ਦੇ ਮਹੀਨੇ ਮੈਂ ਸੀ ਅਲੜ ਪੁਣੇ ਚ ਅਜੇ ਪੈਰ ਰੱਖੇ। ਸਾਡੀ ਹਰ ਲੇਟੈਸਟ ਵੀਡੀਓ ਬਾਰੇ ਨੋਟੀਫਿਕੇਸ਼ਨ ਲਈ ਪ੍ਰੈਸ ਕਰੋ ਬੈਲ ਆਈਕਨ ਅਤੇ ਸਬਸਕ੍ਰਾਈਬ ਕਰੋ ਦਾ ਫਿਲਮਸ ਨੂੰ।